चूल्हा बदल लेंगे भाई नहीं भाई सही है तेल आया ना ਕਿਹੜਾ ਭਾਈ ਜਿਹੜਾ ਖਿਦਮਤ ਕਰੇਗਾ ਜਿਹੜਾ ਕੋਲੀਆਂ ਧੋ ਕੇ ਦਰਦਾ ਵੀ ਚੈੱਕ ਕਰਾਓ ਸਾਰੇ ਕੋਈ ਮੇਰੇ ਅੰਗਨ ਕੋਈ ਗੱਲ ਬੰਦਾ ਪਾਗਲ ਹੋ ਜਾਂਦਾ ਯਾਰ क्या पाए ने अच्छा चौल पा के सारे चूल्हा लेना है करदे कख नहीं तो मैं नहीं करो डाल लो गिलास अंकल को बोलो नहीं पे कुछ कर नहीं और सानू देख भी इतना कुछ चाहिए होंदा वो चूल्हा फिर सानू दे दो हां ले लो वाह सर पड़ के चले रख बाबा जी कहां रखो रख दो जी अस्सलाम वालेकुम अल्लाह का शुक्र है है जो मिले कुकर मुकर चोर तो अल्लाह का शुक्र है ਤੁਹਾਡੀ ਦੁਆ ਤੁਸੀਂ ਯਾਰ ਉੱਥੇ ਜਿੱਥੇ ਕਰੀ ਤੁਸੀਂ ਆਏ ਤੋਂ ਮਿਰਜ਼ਾ ਸਾਹਿਬ ਉੱਥੇ ਬੈਠੇ ਕਿੱਥੇ ਸਹੀ ਪਿੱਛੇ ਫੜਨਾ ਪਹਿਲਾਂ ਉਹਦੇ ਪਿੱਛੇ ਉਧਰ ਬਹੁਤ ਜਾ ਕੇ ਸਾਲ ਹੋ ਗਿਆ ਸੀ ਮੈਂ ਅੱਗੇ ਚੱਲੀ ਗਿਆ ਯਾਰ ਚਲ ਅੱਲਾਹ ਤੰਦਰੁਸਤੀ ਦੇ ਇੱਧਰ ਕੋਈ ਵੱਡਾ ਵੀ ਨਹੀਂ ਚੁੱਕੇ ਉੱਥੇ भाई तुझी इधर अपनी जगह दे रहा ये तो वही जगह है तुम जहाँ वो लंबी जड़ी तान कर रही है बहुत यार इंज भी आ जे ते इंज भी ला ए पड़ो साडा को ठंडा ही है ए दो गरम ए पौने फड़ दो हां जी ओके मैं जाना ते बार्डर तो हो के आया इस ए चूल्हा हां जी तस्वीर में अलमारी चालू रह रहा वो अंकल के साथ बैठो पेंट ए ले जाओ बढ़ के ए मंदिर आग लवा दो वो सेट हो जांदा तुसी आग लवा नहीं वो समान जो मैं सारा मत माचिस किते है माचिस है साहब ऐसे इधर डबियां दे नाल ही वो सिलेंडर ना मेरे को रख मतलब इधर रखन को घट बद करना हेलो भाई माचिस जरा आप दे आ जाओ मैं वो रख ले माचिस भी दे आ माचिस दे आ माता जो है भाई लाओ लाओ तो रख लो ਤੁਸੀਂ ਲਾ ਲਓ ਨਾ ਸਾਹ ਜੀ ਹਲੇ ਪੱਕ ਤੇ ਲੈਣ ਦਿਓ ਪੱਕ ਤੇ ਲੈਣ ਦੇ ਤੇਲ ਮਾਰੀ ਆਉਂਦੇ ਉੱਤੇ ਚਲੋ ਇਹ ਅੱਛਾ ਖਿਆਲ ਚੇਂਜ ਕਰਨ ਤੋਂ ਪਹਿਲੇ ਨਾ ਸਾਹਿਬ इधर ਇੱਕ ਪਾਸਿਓਂ ਦੇਣਾ ਹੀ ਸ਼ੁਰੂ ਕਰਨਾ लो आई सर ਬਲਕਰ ਨया ना हेलो जी बड़ा माडल हो गया
ਮੈਂ ਤਾਂ ਪਰੇਸ਼ਾਨ ਹੋ ਗਿਆ ਹਾਂ ਡਰੈਸਿੰਗ ਬਗੈਰ ਪੀਛੇ ਤੋਂ ਇਹ ਤਾਂ ਨਹੀਂ ਐਵੇਂ ਦਿਲ ਕਰਨਾ ਦਾ ਡਰੈਸਿੰਗ ਟੇਬਲ ਪਿਆ ਉੱਤੇ ਜਿੱਥੇ ਅਸਾਂ ਬਹਿ ਕੇ ਖਾਣਾ ਖਾਦਾ ਸੀ ਕਦੋਂ ਵਾਰੀ ਪਈਦਾ ਸੀ ਚਾਹ ਛੱਡੀ ਜਿਹੜੇ ਕਮਰੇ ਉੱਥੇ ਅੰਡਰ ਕਰਕੇ ਰੱਖਣੀ ਗੁਲਾਈਆਂ 'ਚ ਪਿਆ ਹੈ ਮਤਲਬ ਚੌਲ ਤੇ ਗੁਲਾਈਆਂ ਨੇ ਦੋ ਦਰਾਜ਼ ਵਿਚਕਾਰ ਨੇ ਇੱਕ ਛਾਟਾ ਨੇ ਵਾਵਾ ਨੂੰ ਨਹੀਂ 60 ਕਰਨਾ 65 ਦਾ ਲਾ ਦੋ ਸਾਈਡਾਂ ਤੇ ਜੋੜ ਲਓ ਜੇ ਡਿੱਗਣ ਲੱਗੇ ਨਾ ਹੋ ਗਿਆ ਤਾਂ ਲੱਭਣੀਆਂ ਨੇ ਸਾਈਡਾਂ ਤੇ ਰੱਖਣਾ ਮੈਂ ਡਿੱਗਣ ਲੱਗੇ ਤੇ ਸਮਝਾ ਲੈਂਦੇ ਡਿੱਗੀ ਨਾ ਚੌਲ ਚੈੱਕ ਕਰਾਉਣਾ ਚੁੰਗਲੀ ਕੋਲ ਆ ਉਹ ਭਾਈ ਸਾਹਿਬ ਇੱਥੋਂ ਦੀ ਆਪੋ ਨਾ ਬੁਲਾਇਆ ਬਸ ਬੜਾ ਅੱਜ ਹਾਫ ਸਾਹਿਬ ਦੀ ਹਿੰਮਤ ਹੈ ਹਾਫ ਸਾਹਿਬ ਮੜ ਇੱਕ ਮਿੰਟ ਮੇਰੀ ਗੱਲ ਸੁਣੋ ਇੱਧਰ ਗੁਸਾਬ ਦੀ ਖੋਲੀ ਆ ਜੇ ਜਿਹੜੀ ਗੁਸਾਬ ਦੀ ਆ ਜੇ ਇੱਧਰ ਬਾਤ ਨਹੀਂ ਹੈ ਬਾਦੀ ਆਦਮ ਕਿਸ ਵਿਅਕਤੀ ਇਧਰ ਪਾਣੀ ਲਾ ਛੱਡ ਜ਼ੁਲ ਕਰਨਾ ਹੈ ਨਾ ਪਾਣੀ ਲਾ ਪਾਣੀ ਤੇ ਬੈਠ ਜਾ ਯਾਰ ਢੱਕਣ ਲੈ ਜਾਓ ਤੇ ਢੱਕਣ ਦਿਓ ਹੈਲੋ ਹਾਂਜੀ ਮੈਂ ਬਾਈ ਹੋਇਆ ਬਾਈ ਇਹ ਲਾਉ ਤੇ ਲਾਇਆ ਜੇ ਤੇ ਉਰਲੇ ਪਾਸੇ ਸੁਬਾ ਸ਼ਹਿਰ ਚੇਂਜ ਕੀਤੀ ਜੇ ਲੰਘਦਾ ਹੋਇਆ ਗਰੀਬੁਰ ਹੁੰਦਾ ਯਾਰ ਨਾਲ ਹੋਣ ਵਾਲੀ ਭੁਰੀ ਜੇ ਜਿਹੜੇ ਹੀ ਹਾਲੀ ਭਾਈ ਇੱਧਰ ਦਿਓ ਬੱਚਿਆਂ ਨੂੰ ਦਿਓ ਉਹ ਬੱਚੇ ਬੱਚਿਆਂ ਨੂੰ ਦਿਓ पाइनएप्पल के साथ मेन दिया मेरे थोड़ा ये तो जाना लागी सकने दिन जानवर पाठा अभी मेरी जाना वो भी पढ़वा ਉਹ ਪਿੱਛੇ ਅਸੀਂ ਲਾਲ ਕਮੀਜ਼ ਵਾਲੇ ਨੇ ਸਬਜ਼ੀ ਬਣਾ ਕੇ ਇਹ ਇਹਨਾਂ ਦਾ ਪਾਸਾ ਹਾਂ ਵੀਰ ਵੀ ਹੈ ਇਹਨਾਂ ਦੇ ਬੱਚੇ ਰਿਹਾ ਇਹਦਾ ਵੀ ਜੋ
ਨਹੀਂ ਠੀਕ ਹੈ ਪਾਣੀ ਕਰੀ ਪ੍ਰਾਗਾ ਤੇ ਬਣਾਓ ਚੰਗਾ ਭਰ ਕੇ ਸੁੱਟੋ ਜ਼ਰਾ ਹੁਣ ਅਸਲ 'ਚ ਬਹੁਤ ਪਹਿਲੀ ਵਾਰੀ ਕੋਈ ਵੀ ਕੰਮ ਹੈ ਉਹ ਥੋੜਾ ਥੋੜਾ ਹੀ ਹੁੰਦਾ ਹਲੋ ਹਾਂ ਭਾਈ ਲਿਆਓ ਤੋਂ ਨਹੀਂ ਨਹੀਂ ਤੁਸੀਂ ਇੰਜ ਦਿਓ ਮੈਂ ਮਿਰਜ਼ਾ ਨੂੰ ਦੇਣਾ ਕੋਲ हाँ मीठे मीठे भाइयों को मीठा मीठा हाँ जी पकड़े ना तो बात भाई ने भाई साहब आप साहब रहा हाँ तुई भाई ने प्लास्टिक नहीं लिए ए टकानी दा फड़ लिया वा ए भरा ते आहो ए गंदी है ना फिर हुन ए पंज तनवीर होना दे देना चल नहीं देनी हाँ साहब ए कादे च कड्डने जे हाँ जी ना मरदा है ਇਹ ਉੱਥੋਂ ਨਲਕੇ ਤੋਂ ਪਾਣੀ ਲਿਆ ਮੈਂ ਜਿਹੜੇ ਲੋੜ ਹੋਵੇ ਜਾਂ ਇਹ ਗੱਲਾਂ ਨਾ ਭਰ ਕੇ ਨਾਲ ਰੱਖਣਾ ਜਿੱਥੇ ਪਾਣੀ ਨਾ ਸਭ ਦੱਸਦਾ ਨਾਲ मीठे चावल खाना ना भाई डालना मीठे चावल हाँ भाई सब खाना ही मीठे चावल रात वेली हुई है ना पत्थरों का ओ देखो भाई सादा पानी बोतल सादा मेरा भी ਕੋਲੇ ਹੋਰ ਵਿੱਚ ਜੋੜ ਲਵੋ ਭਾਜੀ ਅੱਜ ਤਾਂ ਬੜੇ ਜਿਹੇ ਕੋਲੇ ਹੋਣ ਹੁਣ ਆ ਖਰੀ ਪਰਾਗਾ ਹੀ ਹੈ ਆਹ ਖਰੀ ਪਰਾਗਾ ਇਹ ਭਾਜੀ ਇਹਨਾਂ ਦਾ ਉਹ ਨਹੀਂ ਜੀ ਬਣਾਉਣਾ भाई सारे ਇਹ ਫਰਾਈ ਵਾਲੇ ਜੀ ਉਹ ਜਾਂ ਫਰਾਈ ਵਾਲੇ ਇਹ ਫਰਾਈ ਵਾਲੇ ਇਹਨਾਂ ਨੂੰ ਕਹਿਣਾ ਜੋੜੀ ਕਹਿਣਾ ਜੋ ਅੱਗੇ ਲੱਗੇ ਤੇ ਕਿੱਥੇ ਐ ਬਾਅਦ ਚ ਖਾਣਾ ਨਾ ਮੇਰਾ ਭਾਈ ਲੈ ਕੇ ਨਹੀਂ ਬਸ ਹੋਰ ਬਾ ਬੜਾ ਤੁਹਾਡੇ ਆਉਣ ਤੋਂ ਮੈਨੂੰ ਹਰੇ ਗੱਲ ਕੀਤੀ ਹੈ ਮੈਂ ਨਾ ਕੰਮ ਸਿੱਖ ਲਿਆ ਸੀ 16-17 ਸਾਲ ਦੀ ਉਮਰ ਵਿੱਚ ਤੇ ਇਹਦੇ ਅੱਗੇ ਦਾ ਮੈਂ ਟਰੈਕਟਰ ਬਣਾਉਣ ਜਾਂਦਾ ਹਾਂ ਨਾ ਤੇ ਰੋਟੀ ਦਾ ਟਾਈਮ ਹੋਣਾ ਮੇਰੇ ਦਾਦੇ ਆਵਾਜ਼ ਲਾ ਲਈ ਉਹ ਅੰਦਰ ਬੁਗੀਆਂ ਲਿਆ ਦਿਆ ਜੇ ਉਹ ਬੁਗੀਆਂ ਆਉਣੀਆਂ ਚਾਰੀ ਮਰਜਾਂ ਆ ਦੇ ਨਾ ਇੱਥੇ ਮੈਂ ਉੱਤੇ ਰੱਖਿਆ ਇਹ ਮੈਂ ਕਮਰਾ ਥੋੜਾ ਕਰੋ ਸਾਫ